ਜੁਨੂ ਯਾਰ, ਮੈਂ ਸੁਣਿਆ ਵੀ ਜਿਹੜਾ ਪਾਣੀ ਦਾ ਲੈਵਲ ਹੈ ਧਰਤੀ ਦੇ ਵਿੱਚ ਬਹੁਤ ਥੱਲੇ ਚਲੇ ਗਿਆ। ਬਿਲਕੁਲ ਸਹੀ ਗੱਲ ਹੈ, ਸਾਇੰਟਿਸਟ ਕਹਿੰਦੇ ਨੇ ਕਿ ਜੇ ਪਾਣੀ ਦਾ ਲੈਵਲ ਇਸੇ ਤਰ੍ਹਾਂ ਧਰਤੀ 'ਚ ਥੱਲੇ ਜਾਂਦਾ ਰਿਹਾ ਤਾਂ ਇੱਕ ਦਿਨ ਧਰਤੀ 'ਚੋਂ ਪਾਣੀ ਕੱਢਣਾ ਬਹੁਤ ਮਹਿੰਗਾ ਅਤੇ ਬਹੁਤ ਮੁਸ਼ਕਲ ਹੋ ਜੂਗਾ, ਅਤੇ ਉਸ ਹਾਲਾਤ 'ਚ ਪਾਣੀ ਫਿਰ ਆਮ ਬੰਦਿਆਂ ਦੀ ਪਹੁੰਚ ਤੋਂ ਬਾਹਰ ਹੋ ਜੂਗਾ, ਸਿਰਫ ਅਮੀਰਾਂ ਦੀ ਖੇਡ ਬਣ ਕੇ ਰਹਿ ਜੂਗਾ। ਪਰ ਯਾਰ ਸੋਚ ਕੇ ਦੇਖ ਯਾਰ, ਵੀ ਜੇ ਪਾਣੀ ਦਾ ਇੰਨਾ ਬੁਰਾ ਹਾਲ ਹੋ ਗਿਆ, ਪਾਣੀ ਇੰਨਾ ਮਹਿੰਗਾ ਹੋ ਗਿਆ, ਅਤੇ ਫਿਰ ਲੋਕ ਗੱਲਾਂ ਕਿਹੋ ਜਿਹੀਆਂ ਕਰਨਗੇ? ਫਿਰ ਹਰ ਝਗੜਾ ਅਤੇ ਹਰ ਤਾਰੀਫ ਪਾਣੀ 'ਤੇ ਆ ਕੇ ਖਤਮ ਹੋਇਆ ਕਰੂ। ਤਾਇਆ ਕਹਿੰਦੇ ਨਾਲ ਦੇ ਪਿੰਡ ਦੇ ਨੰਬਰਦਾਰਾਂ ਨੇ ਆਪਣੀ ਕੁੜੀ ਵੇਹੀ ਹੈ, ਬੜਾ ਵੱਡਾ ਘਰ ਪਾਲਿਆ ਵੀ ਕਹਿੰਦੇ ਕੁੜੀ ਵਾਸਤੇ। ਨਾ ਕੀ ਕਰਦੇ ਆ ਮੁੰਡੇ ਵਾਲੇ? ਤੂੰ ਇੱਥੋਂ ਹੀ ਹਿਸਾਬ ਲਾ ਲਾ ਤਾਇਆ, ਕਹਿੰਦੇ ਕਿ ਮੁੰਡੇ ਵਾਲਿਆਂ ਕੋਲ ਆਪਣੇ ਘਰ ਦਾ ਨਲਕਾ ਲੱਗਿਆ ਹੋਇਆ, ਕਹਿੰਦੇ ਦਿਨ 'ਚ ਦੋ ਦੋ ਤਿੰਨ ਤਿੰਨ ਵਾਰੀ ਨਹਾਉਂਦਾ ਸਾਰਾ ਟੱਬਰ ਸਾਬਣਾ ਮਲ ਮਲ ਕੇ। ਸ਼ਰਾਬ 'ਚ ਵੀ ਤਾਇਆ ਕਹਿੰਦੇ ਪਾਣੀ ਪਾ ਕੇ ਪੀਂਦੇ ਨੇ, ਆਪਣੇ ਵਾਲਾ ਕੰਮ ਨਹੀਂ ਵੀ ਕੋਕ ਪੈਪਸੀ ਨਾਲ ਹੀ ਮੱਥਾ ਮਾਰੀ ਜਾਣਗੇ। ਪਰ ਕਹਿੰਦੇ ਵੀ ਰੁਪਈਏ ਲੱਗ ਤਾਂ ਗਏ, ਖਰਚ ਤਾਂ ਹੋ ਗਿਆ, ਪਰ ਨੰਬਰਦਾਰਾਂ ਨੇ ਬਰਾਤ ਦੀ ਸੇਵਾ 'ਚ ਕੋਈ ਕਸਰ ਨਹੀਂ ਛੱਡੀ। ਨਾ ਕੀ ਕਰਿਆ ਸੇਵਾ 'ਚ? ਕਹਿੰਦੇ ਅੱਗੇ ਸਾਰੀ ਬਰਾਤ ਨੂੰ ਦੋ ਤਿੰਨ ਵਾਰੀ ਫੋਕਾ ਪਾਣੀ ਪਿਆ। ਲੋਕਾਂ ਕੋਲ ਇੰਨਾ ਪਾਣੀ ਇੰਨਾ ਪੈਸਾ ਕਿੱਥੋਂ ਆਉਂਦਾ? ਕਹਿੰਦੇ ਅੱਗੇ ਜਿੱਥੋਂ ਜਿੱਥੋਂ ਦੀ ਬਰਾਤ ਲੰਘਣੀ ਸੀ ਨੰਬਰਦਾਰਾਂ ਨੇ ਪਾਣੀ ਛਿੜਕ ਛਿੜਕ ਕੇ ਚਿੱਕੜ ਕਰਤਾ। ਸਿੱਧੀ ਜੀ ਗੱਲ ਆ ਤਾਇਆ, ਪਾਣੀ ਪੈਸੇ ਵਾਂਗੂ ਵਹਾਇਆ। ਬਿਹਾਰ ਕਨੀ ਤਾਂ ਤਾਇਆ ਹੋਰ ਵੀ ਕੰਮ ਖਰਾਬ ਹੋ ਗਿਆ। ਹੁਣ ਕੀ ਹੋ ਗਿਆ? ਉਧਰ ਕਹਿੰਦੇ ਟੂਟੀ ਮਾਫੀਆ ਚੱਲ ਪਿਆ, ਹੁਣ ਲੋਕਾਂ ਦੀਆਂ ਟੂਟੀਆਂ ਤੇ ਕਬਜ਼ਾ ਕਰ ਲੈਂਦੇ ਨੇ, ਕਹਿੰਦੇ ਸਰਕਾਰੀ ਟੂਟੀਆਂ ਤੇ ਵੀ ਕਬਜ਼ਾ ਕਰੀ ਬੈਠੇ ਨੇ, ਹੈ ਨੇਰ ਪੈ ਗਿਆ ਜਮੀ। ਇਹ ਤਾਂ ਝੰਡਿਆ ਦਿੱਲੀ ਵੱਲ ਪਾੜਾ ਦੱਸਦਾ ਸੀ ਵੀ ਕਿਸੇ ਬੰਦੇ ਨੇ ਪਾਣੀ ਦੀਆਂ ਟੈਂਕੀਆਂ ਦੀ ਰਾਖੀ ਆ ਬੰਦੂਕਾਂ ਵਾਲੇ ਲਾ ਰੱਖੇ ਆ। ਉਹ ਤਾਂ ਲਾਉਣੀ ਪੈਣਗੇ ਤਾਇਆ, ਪਾਣੀ ਅੱਜ ਕੱਲ ਕੌਣ ਸੁਣਨਾ ਛੱਡਦਾ? ਪਰ ਕਹਿੰਦੇ ਮੋਗੇ ਕਨੀ ਦਾ ਬੰਦਾ ਕੋਈ, ਅਖਬਾਰ 'ਚ ਖਬਰ ਆਈ ਹੈ, ਮੋਗੇ ਕਨੀ ਦਾ ਇੱਕ ਬੰਦਾ, ਉਹਦੇ ਕੋਲ ਆਪਦੇ ਘਰ ਦਾ ਨਲਕਾ ਰੱਖਿਆ ਹੋਇਆ, ਦੋ ਪਾਣੀ ਵਾਲੀਆਂ ਟੈਂਕੀਆਂ ਘਰੇ ਰੱਖੀਆਂ ਹੋਈਆਂ ਨੇ, 8 ਟੈਂਕੀਆਂ ਬੈਂਕ 'ਚ ਜਮ੍ਹਾਂ ਕਰਾ ਰੱਖੀਆਂ ਨੇ। ਤੂੰ ਲਾ ਲੈ ਹਿਸਾਬ ਵੀ ਕਿੰਨੇ ਲੀਟਰ ਪਿਆਜ ਆਉਣਾ ਹੋਣਾ ਇੱਕ ਮਹੀਨੇ ਦਾ। ਇਸੇ ਨੂੰ ਕਹਿੰਦੇ ਨੇ ਤਾਇਆ, ਪਾਣੀ ਨੂੰ ਪਾਣੀ ਖਿੱਚਦਾ। ਯਾਰ ਪਾਣੀ ਦੀ ਸ਼ੋਰਟੇਜ ਵਾਲੇ ਮਾਹੌਲ 'ਚ ਪੰਜਾਬੀ ਗਾਣੇ ਕਿਹੋ ਜਿਹੇ ਹੋਣਗੇ? ਫਿਰ ਪਾਣੀ ਦੀ ਸ਼ੋਰਟੇਜ ਵੇਲੇ ਪੰਜਾਬੀ ਗਾਣੇ 'ਤੇ ਵੀ ਬਹੁਤ ਅਸਰ ਪਊਗਾ, ਫਿਰ ਗਾਣੇ ਕਿਹੋ ਜਿਹੇ ਹੋਣਗੇ ਜਰਾ ਆਪੀ ਸੁਣ ਲੈ। ਮੈਨੂੰ ਚਿਪਸੀ ਚੋਂ ਬਾਲਟੀ ਇਸ ਪਾਣੀ ਪਿੱਛੇ।
ਤਾਂ ਜ਼ਿੰਦਗੀ ਹੀ ਗਾਲਤੀ ਤੁਪਕਾ ਤੁਪਕਾ ਪਾਣੀ ਦਾ ਘਰ ਵਿੱਚ ਲਿਆਉਣਾ ਏ ਹਾਏ ਚੱਕ ਲੋ ਉਹ ਘਰ ਵੀ ਤਾਂ ਡੋਲੂ ਵੀ ਲਿਆਓ ਚੱਕ ਲੋ ਰਿਵਾਲਵਰ ਰੱਬ ਨਾ ਵੀ ਅੱਜ ਪਾਣੀ ਆਉਣਾ ਹੈ ਚੱਕ ਲੋ ਗੜਬੀਆਂ ਡੋਲੂ ਵੀ ਅੱਜ ਪਾਣੀ ਆਉਣਾ ਹੈ